ਮੈਨੂੰ ਪਤਾ ਪਾਕ ਲੋਕ ਵਿੱਚ ਬੈਠੇ ਨੇ ਤੁਹਾਡੇ ਤੇ ਆਪਣੇ ਸਵਾਲ ਜੀ ਕਿਸੇ ਨੇ ਪੜ੍ਹਿਆ ਵੀ ਹੈ ਤੇ ਫਿਰ ਵੀ ਚੁੱਪ ਰਹੀ ਹੋ ਨਹੀਂ ਪੜ੍ਹਿਆ ਫਿਰ ਵੀ ਚੁੱਪ ਰਹੀ ਹੋ ਦਸਵਾਂ ਪੁੱਤਰ ਸੁਬਾਹ ਤੋਂ ਲੈ ਕੇ ਹੁਣ ਤੱਕ ਕਿੰਨੀ ਵਾਰੀ ਉਹਦਾ ਨਾਂ ਲਿਆ ਜੀ ਸੁਬਾਹ ਤੋਂ ਲੈ ਕੇ ਹੁਣ ਤੱਕ ਕਿੰਨੀ ਵਾਰੀ ਉਹਦਾ ਨਾਂ ਲਿਆ ਜੀ ਜ਼ਮੀਨ ਉਹਦੀ ਆਸਮਾਨ ਉਹਦਾ ਦੇਖੋ ਹਵਾ ਚੱਲਦੀ ਵੀ ਝੰਡੀਆਂ ਹਿੱਲਣ ਡਈਆਂ ਨੇ ਹਵਾ ਉਹਦੀ ਪਾਣੀ ਉਹਦਾ ਫਲ ਉਹਦੇ ਸਬਜ਼ੀਆਂ ਉਹਦੀਆਂ ਗੋਸ਼ਤ ਉਹਦਾ ਮੱਛੀ ਉਹਦੀ ਮੁਰਗੀ ਉਹਦੀ ਹਰ ਸ਼ੈ ਉਹਦੀ ਹੈ ਜ਼ੁਬਾਨ ਉਹਦੇ ਬੁਲਵਾਇਆਂ ਬੋਲਦੀ ਪਈ ਅੱਖਾਂ ਉਹਦੇ ਵਖਾਈਆਂ ਵੇਖਦੀਆਂ ਨੇ ਵੀ ਕੰਨ ਉਹਦੇ ਸੁਣਵਾਇਆਂ ਸੁਣ ਰਹੇ ਨੇ ਤੇਰਾ ਕੀ ਏ ਤੇਰਾ ਕੀ ਏ ਸਭ ਕੁਝ ਉਹਦਾ ਲੇਕਿਨ ਫਿਰ ਵੀ ਉਹਨੂੰ ਸਾਰਾ ਸਾਰਾ ਦਿਨ ਗੁਜ਼ਰਦਾ ਹਜ਼ਰਤ ਇੱਕ ਵਾਰੀ ਉਹਦਾ ਨਾਂ ਨਹੀਂ ਲੈਂਦੇ ਅਸੀਂ ਕੁਰਬਾਨ ਜਾਵਾਂ ਉਹਦੀ ਕਰੀਮੀ ਤੇ ਫਿਰ ਵੀ ਕੁਝ ਨਹੀਂ ਕਹਿੰਦਾ ਇੱਥੇ ਜੀ ਇੱਕ ਗੱਲ ਹੋਏ ਮੈਂ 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 ਸਕਿਆਂ ਭਰਾਵਾਂ ਨੂੰ ਧੱਕੇ ਪੈਂਦਿਆਂ ਵੇਖਿਆ ਚੱਲ ਤੇਰਾ ਕੀ ਲੱਗੇ ਤੂੰ ਸਾਡੀ ਮੰਨੀ ਹੈ ਕੋਈ ਮੈਂ ਕਹਿੰਦਾ ਵਾ ਹਜ਼ਰਤ ਇਨਸਾਨ ਕੋ ਤੇਰੀ ਇੱਕ ਨਾ ਮਾਨੇ ਹਾਂ ਉਹ ਤੇਰਾ ਸਗਾ ਭਾਈ ਬਹਿਨ ਹੋ ਉਸਕੋ ਘਰ ਸੇ ਨਿਕਾਲ ਦੇਤਾ ਹੈ ਅਰੇ ਬੇਸ਼ਰਮ ਕਭੀ ਆਪਣੇ ਵੀ ਤੋ ਗਿਰੇ ਬਾਨ ਮੈਂ ਦੇਖ ਤੂਨੇ ਰੱਬ ਔਰ ਰੱਬ ਕੇ ਰਸੂਲ ਕੀ ਕੌਣ ਸੀ ਮਾਨੀ ਹੈ ਮੈਂ ਫਿਰ ਵੀ ਤੁਝੇ ਖਿਲਾ ਰਿਹਾ ਮੈਂ ਸਾਈਂ ਜੀ ਆਪਣੀ ਤੁਹਾਨੂੰ ਸੁਣਾ ਦਿੰਦਾ ਔਰ ਪੁੱਤਰ ਇੱਥੇ ਕੋਈ ਬੰਦਾ ਬੈਠਾ ਨਾ ਸੋਚ ਕੇ ਤੁਸੀਂ ਆਪਣੀ ਤਾਕਤ ਨਾ ਖਾਣ ਦੇ ਦਿਓ ਉਹ ਖਵਾਉਂਦਾ ਪਿਆ ਤਾਂ ਖਾਣ ਦੇ ਦਿਓ ਬੰਦ ਕਰਨ ਤੇ ਆਏ ਬੜੇ ਬੜੇ ਭੰਨਿਆਵਾਂ ਦਾ ਬੰਦ ਕਰ ਚੜੇ ਔਰ ਕੀਤਾ ਵੀ ਬੜਿਆਂ ਦਾ ਨਹੀਂ ਸਮਝ ਆਉਣ ਦੀ ਵੱਖਰੀ ਗੱਲ ਹੈ ਮੈਂ ਇੱਧਰ ਡਡਿਆਲ ਗਿਆ ਇਹ ਕਸ਼ਮੀਰ ਦੇ ਕੋਲ ਇੱਧਰ ਜੀ ਉੱਥੇ ਉਹਨਾਂ ਨੇ ਨਾ ਠੰਡ ਬੜੀ ਇੱਧਰ ਉਹਨਾਂ ਨੇ ਸਾਨੂੰ ਨਾ ਰਾਤ ਨੂੰ ਮੱਛੀ ਖਿਲਾਈ ਅੱਛੀ ਜ਼ਾਇਕਾ ਦਰਿਆ ਦੀ ਮੱਛੀ ਸੀ ਇੱਧਰ ਜੀ ਪਤਾ ਲੱਗੇ ਖਾਧੇ ਹਾਂ ਮੈਂ ਉਹਨਾਂ ਨੂੰ ਕਿਹਾ ਯਾਰ ਬੜਾ ਅੱਛਾ ਹੈ ਉਹਨਾਂ ਕਿਹਾ ਜੀ ਤੁਹਾਡੇ ਵਾਸਤੇ ਤੂੰ ਡੈਮ ਤੋਂ ਲਿਆਉਂਦੀ ਸੀ ਮੈਂ ਪੁੱਤਰ ਅੱਲਾ ਬਰਕਤ ਦੇ ਇੰਨੀ ਗੱਲ ਹੋਈ ਬਸ ਉਹਨਾਂ ਨੇ ਦਰਦ ਕੋ ਤਿੰਨ ਦਿਨ ਬਾਅਦ ਸਿਆਲਕੋਟ ਕੋ ਬੰਦਾ ਆਇਆ ਤਾਂ ਉਹਨਾਂ ਨੇ ਮੱਛੀ ਭੇਜ ਚੜੀ ਉਹ ਮੈਂ ਆਪਣੇ ਬੱਚਿਆਂ ਦੀ ਅਮੀ ਨੂੰ ਕਿਹਾ ਕਿ ਅੱਲਾ ਦੀ ਬੰਦੀ ਫਲਾਣੇ ਦਿਨ ਛੁੱਟੀ ਹੈ ਮੈਂ ਸਿਆਲਕੋਟ ਹੀ ਹਾਂ ਉਹ ਦਿਨ ਬਣਾਈ ਚੱਲ ਖਾਵਾਂਗੇ ਰੱਬ ਦਾ ਸ਼ੁਕਰ ਕਰਾਂਗੇ ਜਿਹਨੇ ਭੇਜੀ ਉਹਦੇ ਲਈ ਵੀ ਦੁਆ ਕਰ ਉਹ ਮੈਂ ਘਰ ਹੀ ਮੈਨੂੰ ਬੜੇ ਆਉਣੇ ਟੈਲੀਫੋਨ ਆ ਗਿਆ ਜਨਾਜ਼ੇ ਦਾ ਮੈਂ ਟੁਰ ਗਿਆ ਇੱਕ ਪਿਆਰ ਵਾਲਾ ਮਿਲਿਆ ਮੈਨੂੰ ਤੱਕੋ ਤੱਕ ਹੀ ਘਰ ਲੈ ਗਿਆ ਜੀ ਚਾਹ ਚਾਹ ਨਾਲ ਉਹਨੇ ਜੀ ਕੋ ਬੇਕਰੀ ਤੂੰ ਕੋ ਪੈਟੀ ਸ਼ੈਟੀਜ਼ ਲੈਣ ਦੇ ਨਾ ਨਾ ਕਰਦਿਆਂ ਇੱਕ ਉਹਨੇ ਮੈਨੂੰ ਖਵਾਈ ਛੱਡ ਮੈਂ ਇੰਨਾ ਕੁ ਬਿਮਾਰ ਹੋਇਆ ਘਰ ਆਉਣ ਤੱਕ ਸਿਆਲਕੋਟ ਮੈਡੀਕਲ ਕੰਪਲੈਕਸ ਰਾਤੀ ਕੋ 12:30 ਮੈਨੂੰ ਛੁੱਟੀ ਹੋਈ ਉਹ ਡਾਕਟਰ ਸਾਹਿਬ ਸੰਸਾਲੇ ਸਾਹਿਬ ਹੁਣ ਕਹਿਣ ਲੱਗੇ ਸਾਹਿਬ ਬੜੀ ਇਨਫੈਕਸ਼ਨ ਹੈ ਅਤੇ ਕੋਈ 3 ਕੁ ਦਿਨ ਨਾ ਮਰਚ ਨਾ ਖਾਈ ਹੋਇਆ ਮੈਂ ਠੀਕ ਹੋ ਗਿਆ ਮੈਂ ਘਰ ਆਇਆ ਪੁੱਤਰ ਮੇਰੀ ਮੱਛੀ ਮੇਰੇ ਲਈ ਪੱਕੀ ਮੱਛੀ ਮੇਰੇ ਘਰ 'ਚ ਪੱਕੀ ਮੱਛੀ ਐਡਾ ਸ਼ਾਨਾ ਵਾਲਾ ਅਤੇ ਜ਼ੋਰਾਂ ਵਾਲਾ ਰੱਬ ਹੈ ਮੇਰੇ ਘਰ ਹੋਣ ਦੇ ਬਾਵਜੂਦ ਮੈਨੂੰ ਨਹੀਂ ਰੁਕਾਉਣ ਦਿੱਤੀ ਕੋਈ ਨਾ ਪੁੱਤਰ ਸਮਝੀਓ ਕਿ ਤੁਸੀਂ ਖਾਣ ਦੇ ਦੇ ਉਹ ਖਵਾਉਣ ਦੇ ਆਦਾ ਜਿਹਦੇ ਤੁਸੀਂ ਖਾਣ ਦੇ ਦੇ ਬੰਦ ਕਰਨ 'ਤੇ ਆਏ ਤਾਂ ਕੋਈ ਨਾ ਖਾ ਸਕੇ ਕਿੰਨਾ ਕਰੀਮ ਸਾਰਾ ਸਾਰਾ ਦਿਨ ਲੰਘ ਜਾਂਦਾ ਅਸੀਂ ਕਦੀ ਉਹਦਾ ਨਾਮ ਹੀ ਨਹੀਂ ਲਿਆ ਅਸੀਂ ਕਦੀ ਉਹਦਾ ਜਿਹੜਾ ਮਕਸਦ ਸੀ ਉਹ ਲੋੜ ਰਹਿ ਗਿਆ ਜਿਹਨੂੰ ਜਿਹਨੂੰ ਲੋੜ ਜਿੱਦਣ ਪੈਂਦੀ ਹੈ ਉਹਨੂੰ ਆਵਾਜ਼ ਮਾਰ ਲੈਂਦਾ ਨਹੀਂ ਮਹੀਨਾ ਨਹੀਂ ਪਈ ਤਾਂ ਮਹੀਨਾ ਨਹੀਂ ਮਾਰੀ 2 ਮਹੀਨੇ ਨਹੀਂ ਪਈ ਤੇ 2 ਮਹੀਨੇ ਨਹੀਂ ਆਵਾਜ਼ ਮਾਰੀ ਭੁੱਲ ਗਏ ਲੇਕਿਨ ਜਿੱਦਣ ਪਈ ਫਿਰ ਮਾਰ ਲਈ ਪਰ ਉਹ ਵੀ ਐਸਾ ਕਰੀਮ ਉਹਨੇ ਕਦੀ ਨਹੀਂ ਆਖਿਆ ਬੰਦੇ ਆ ਜਦੋਂ ਕੰਮ ਨਹੀਂ ਪੈਂਦਾ ਉਹਦੇ ਨਹੀਂ ਕਦੀ ਬੁਲਾਇਆ ਸਾਨੂੰ ਨੌਜਵਾਨ ਬੈਠੇ ਇਹਨੂੰ ਜ਼ਰੂਰਤ ਰਹਿੰਦੀ ਇਹਨੂੰ ਇਹਨੇ ਪੁੱਤਰ ਜਦੋਂ ਦਾ ਮਕਸਦ ਬਣਿਆ ਕੱਖ ਨਹੀਂ ਜੀ ਇਹਨੇ ਰਹਿਣ ਦਿੱਤਾ ਸਾਡਾ ਲੜਾਈ ਲੜਾਈ ਉਹ ਲੜਾਈ ਸਿਰਫ ਇਹਦੀ ਬਾਕੀ ਕਾਹਦੀ ਜੀ ਉਹ ਆਪਣੇ ਖੂਨ ਨਾਲ ਵੀ ਲੜਦਾ ਆਪਣੇ ਖੂਨ ਨਾਲ ਵੀ ਕੋਈ ਲੜਦਾ ਇਹਦੀ ਤਾਂ ਲੜਾਈ ਹੈ ਸਾਰੀ ਕਿਉਂਕਿ ਇਹ ਮਕਸਦ ਬਣ ਗਿਆ ਜ਼ਰੂਰਤ ਰਹਿੰਦੀ ਇਹਨੂੰ ਜ਼ਰੂਰਤ ਰਹਿੰਦੀ ਔਰ ਪੁੱਤਰ ਜੇ ਫਿਰ ਕੋਈ ਇਹਨੂੰ ਮਕਸਦ ਬਣਾਉਣ ਦੀ ਗਲਤੀ ਕਰ ਚੁੱਕੇ ਪੁੱਤਰ ਇਹ ਉਹ ਮਕਸਦ ਜੇ ਫਿਰ ਇਹ ਨਹੀਂ ਜੇ ਪੂਰਾ ਹੋਇਆ ਕਰੀ ਅੱਲਾ ਕੋ ਮੁਤਕਾ ਸੋ ਹੱਤਾ ਜ਼ੁਰਤੁਮੁਲ ਮਕਾਬਿਰ ਇਹ ਨਹੀਂ ਜੇ ਪੁੱਤਰ ਇਹ ਨਹੀਂ ਜੇ ਪੂਰਾ ਹੋਇਆ ਇਹ ਨਹੀਂ ਜੇ ਪੂਰਾ ਹੋਇਆ ਕਦੇ